मैं ऐसे टर्न हो जाती ताकि लाइट अच्छी आए. हेलो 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 एवरीवन. आई एम ईटिंग एंड आई एम गोइंग टू कम लाइव एंड टॉक टू यू ऑल. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ. ਆਈ ਨੋ ਇਟ ਇਜ਼ ਵੈਰੀ ਲੇਟ, ਬਟ ਜਦੋਂ ਫਿਲਮ ਰਿਲੀਜ਼ 'ਤੇ ਹੋਵੇ ਫਿਰ ਨੀਂਦ ਵੈਸੇ ਹੀ ਘੱਟ ਆਉਂਦੀ ਹੈ. ਜੀ ਖਾਨ ਜੀ, ਮੇਰੇ ਲਾਈਫ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ. ਕੱਲ੍ਹ ਨੂੰ ਮੇਰੀ ਫਿਲਮ ਰਿਲੀਜ਼ ਹੋ ਰਹੀ ਹੈ, ਕੁੜੀ ਹਰਿਆਣੇ ਵੱਲ ਦੀ. ਤੁਸੀਂ ਪਿਛਲੀ ਫਿਲਮ 'ਚ ਵੀ ਕਿਹਾ ਸੀ ਦੇਖ ਕੇ ਆਉਂਗੇ, ਬਟ ਸ਼ਾਇਦ ਤੁਸੀਂ ਦੇਖੀ ਨਹੀਂ. ਇਹ ਫਿਲਮ ਤੁਸੀਂ ਜ਼ਰੂਰ ਦੇਖ ਕੇ ਆਇਓ. ਹਰ ਤੀਰਥ ਹਾਏ. ਮੇਰਾ ਲੇਟ ਨਾਈਟ ਡਿਨਰ ਐਂਡ ਆਈ ਥੋਟ ਆਈ ਸ਼ੁੱਡ ਰਿਮਾਈਂਡ ਯੂ ਆਲ ਦੈਟ ਕੁੜੀ ਹਰਿਆਣੇ ਵੱਲ ਦੀ ਕੱਲ੍ਹ ਰਿਲੀਜ਼ ਹੋ ਰਹੀ ਆ. ਬਹੁਤ ਸਾਰੇ ਥਾਵਾਂ 'ਤੇ ਇੰਡੀਆ ਤੋਂ ਬਾਹਰ ਅੱਜ ਰਿਲੀਜ਼ ਹੋ ਗਈ ਆ ਅਤੇ ਕੱਲ੍ਹ ਸਾਰੀ ਜਗ੍ਹਾ ਲੱਗ ਜਾਣੀ ਆ. ਅੱਛਾ ਜੀ ਖਾਨ ਜੀ, ਟੋਰੋਂਟੋ ਘੁੰਮ ਰਹੇ ਆ? ਬਈ ਟੋਰੋਂਟੋ 'ਚ ਵੀ ਸਾਡੀ ਫਿਲਮ ਲੱਗਣੀ ਆ ਔਰ ਅੱਜ ਤਾਂ ਕਈ ਥਾਵਾਂ 'ਤੇ ਲੱਗ ਚੁੱਕੀ ਆ, ਸੋ ਤੁਸੀਂ ਪਲੀਜ਼ ਦੇਖ ਕੇ ਆਇਓ ਅਤੇ ਮੈਂ ਵੇਟ ਕਰੂੰਗੀ ਤੁਹਾਡੇ ਰਿਵਿਊ ਦਾ. ਤੇ ਮੈਂ ਪਤਾ ਐਮੀ ਨੂੰ ਵੀ ਚਾਹੁੰਦੀ ਸੀ ਵੀ ਐਮੀ ਵੀ ਆਵੇ, ਬਟ ਐਮੀ ਦਾ ਕੋਈ ਰਿਪਲਾਈ ਨਹੀਂ ਆ ਰਿਹਾ. ਮੈਂ ਐਮੀ ਨੂੰ ਮੈਸੇਜ ਕੀਤਾ ਲਾਈਵ ਚੱਲੀਏ, ਬਟ ਐਮੀ ਹੈਜ਼ਨਟ ਰਿਸਪੋਂਡਿਡ. ਸੋ ਐਡਵਾਂਸ ਬੁਕਿੰਗ ਖੁੱਲ ਚੁੱਕੀ ਆ, ਤੁਸੀਂ ਸਾਰੇ ਜਾਣੇ ਆਪਣੀਆਂ ਟਿਕਟਾਂ ਬੁੱਕ ਕਰਾਓ ਐਂਡ ਪਲੀਜ਼ ਵਾਚ ਆਰ ਫਿਲਮ ਕੁੜੀ ਹਰਿਆਣੇ ਵੱਲ ਦੀ. ਜੀ ਪਾਕਿਸਤਾਨ ਮੇ ਵੀ ਰਿਲੀਜ਼ ਹੋਗੀ, ਸੋਰੀ ਸ਼ਾਇਦ ਮੰਡੇ ਕੋ ਵਹਾਂ ਫਿਲਮ ਰਿਲੀਜ਼ ਹੋਗੀ, ਬਟ ਲੈਟ ਮੀ ਗਿਵ ਯੂ ਐਨ ਐਕੂਰੇਟ ਇਨਫੋਰਮੇਸ਼ਨ ਔਨ ਦੈਟ. ਮੰਡੇ ਵੀ ਆਰ ਟਰਾਇੰਗ ਟੂ ਰਿਲੀਜ਼ ਇਟ ਇਨ ਪਾਕਿਸਤਾਨ ਐਜ਼ ਵੈਲ. ਅਤੇ ਐਮ ਸੀ ਸਕੁਆਇਰ ਰਾਮ ਰਾਮ ਜੀ, ਔਰ ਇਹ ਫੀਡ 'ਤੇ ਵੀ ਸਭ ਲੋਕ ਰਾਮ ਰਾਮ ਸਾਰਿਆਂ ਨੇ, ਕਿਸੇ ਆਪ ਸਭ. ਦੈਟਸ ਦੈਟ ਇਫ ਦਾ ਹਰਿਆਣਵੀ ਇਜ਼ਨਟ ਗੁੱਡ ਇਨਫ ਪਲੀਜ਼ ਐਕਸਕਿਊਜ਼ ਮੀ. ਐਮ ਸੀ ਸਕੁਆਇਰ ਇਜ਼ ਔਲਸੋ ਹਿਓਰ. ਆਪ ਵੀ ਪਲੀਜ਼ ਫਿਲਮ ਦੇਖੇ ਔਰ ਬਤਾਏ, ਕਿਉਂਕਿ ਆਪਕੀ ਲੈਂਗੁਏਜ ਮੇ ਵੀ ਹੈ ਫਿਲਮ. ਸੋ ਪਲੀਜ਼ ਦੇਖੀਏ ਔਰ ਬਤਾਈਏਗਾ ਕਿ ਆਪਕੋ ਫਿਲਮ ਕੈਸੀ ਲਗੀ. ਇਟਸ ਸੋ ਕੁਆਇਟ ਇਨ ਦ ਰੂਮ ਦੈਟ ਆਈ ਕੈਨ ਹਿਅਰ ਮਾਈ ਓਨ ਚੂਇੰਗ ਸਾਊਂਡ ਵਿਚ ਇਜ਼ ਵੈਰੀ ਅਨੋਇੰਗ, ਸੋ ਪਲੀਜ਼ ਐਕਸਕਿਊਜ਼ ਮੀ ਫੋਰ ਦੈਟ. ਐਵੀ ਹਾਓ ਆਰ ਯੂ?
और किस किस ने, अगर किसी ने वाकई में टिकट बुक करी है कल के लिए, तो प्लीज मुझे जरूर बताओ कि आप किसके साथ फिल्म देखने जा रहे हैं, और कितने लोग आप साथ में जा रहे हैं, किनका प्लान है. आई थिंक इट्स सो हॉट आउटसाइड इन इंडिया राइट नाउ दैट आई बिलीव इट इज अ वेरी गुड आइडिया टू सिट इन द एसी, वॉच एन एंटरटेनिंग फिल्म एंड हैव अ गुड टाइम. जी खान जी कह रहे ने 14 नू देखूंगा मूवी. ठीक है, तो 14 कल ही है, तुसी देख लियो प्लीज, पर फिर मैनू रिव्यू दियो. पिछली बार दी तरह ही नहीं कि कहता फिर तुसी मूवी देखी नहीं. इट्स सो क्वाइट इन द रूम दैट वी हैव टू विस्पर टू टॉक टू इच अदर. ओ माय गॉड, हरियाणा वाली छोरी साथ लेके जा रहा हूं मैं, माय क्लासमेट. वाह, आपका तो बहुत अच्छा प्लान है. नव नव देओल इज सेइंग दैट. हाय सलोनी, आई एम गुड, हाउ आर यू. मैं मेरी बंदी को लेकर जा रहा हूं, बहुत अच्छा प्लान है. बंदों को भी ले जाओ. प्रमोशंस, आउटफिट पिक्स प्लीज. या आई विल डू दैट सून. थोनू पता मैनू किन्नी टेंशन हो गई आ फिल्म रिलीज दी. हुंदा ही आ, मैनू ऐ लग रहा मेरा कल एग्जाम आ, है ना, ते मैनू हुण एग्जाम आ. सो आई एम जस्ट स्ट्रेसिंग एंड आई विल पोस्ट ऑल ऑफ दैट इन अ फ्यू डेज. पहला तो सिर्फ फिल्म बारे, हले सारा फोकस उथे लग्या होया. गाइज, आई एम वेरी सॉरी दैट आई एम ईटिंग एंड आई एम टॉकिंग, बिकॉज साडा जो चंडीगढ़ का प्रेमियर सीगा, फिर असी उतों लेट हो गए एंड आई एम ईटिंग सो लेट ऑलरेडी. वन हरियाणवी डायलॉग, यार मैं जिस दिन से इंटरव्यू दे रही हूँ मैं उस दिन से हरियाणवी डायलॉग ही बोल रही हूँ ना. तो अब आप लोग कल प्लीज देख लें, फिल्म देख लें ना, उसमें बहुत डायलॉग्स है, एक नहीं है. अब आप कल देखना. एमी, आर यू ज्वाइनिंग और नो? सुखा, हाय, सो गुड टू सी यू ज्वाइन. थोड़े गाने बहुत बहुत कैंट आ. ओके, हियर इज मिस्टर विर्क. हुण रिक्वेस्ट किवें पानी आ, है गोर लाइव. अच्छा, राम राम जी. अच्छा, हेलो, हेलो, सत श्री अकाल, हेलो मिस राम राम. बाजवा, व्हाट्स अप? हैविंग डिनर एंड ऑल्सो टेलिंग एवरीबडी कि साड़ी फिल्म जेड़ी है ओदी एडवांस बुकिंग ओ खुल चुकी है. सच सो प्लीज बड़ा टिकटा करा लो, कल नू वेरी मिलनी नहीं. गुड, वेरी गुड. थैंक यू सो मच गाइस. एज़ यूजुअल तुहानू सारयां ने दस्सिया, आई मीन सोनम ने दस्सता होना असीं किन्ने दिनां दे लगे आ तुहानू बेनती करन, वी कल नू साडी फिल्म रिलीज़ हो जाणी 14 जून नू. आई होप
ਤੁਹਾਨੂੰ ਸਾਰਿਆਂ ਨੂੰ ਜੀ ਟ੍ਰੇਲਰ ਤੇ ਗਾਣੇ ਵਧੀਆ ਲੱਗੇ ਹੋਣਗੇ। ਤੇ ਅੱਜ ਅਸੀਂ ਕੱਲ ਵੀ ਇੱਕ ਸਕਰੀਨਿੰਗ ਕੀਤੀ, ਅੱਜ ਵੀ ਇੱਕ ਸਕਰੀਨਿੰਗ ਕੀਤੀ। ਤੇ ਪਹਿਲਾਂ ਮੈਂ ਬਹੁਤੇ ਪੰਪ ਤੇ ਨਹੀਂ ਦੇ ਦਿੱਤੇ ਸੋਨਮ ਨੂੰ, ਹਰੇਕ ਮੈਂ ਟ੍ਰੇਲਰ ਚ ਹਰੇਕ ਉਹਦੇ ਚ ਕਹਿ ਰਿਹਾ ਸੀ ਇੰਟਰਵਿਊ ਦੇ ਵਿੱਚ ਕਿ ਸੋਨਮ ਨੇ ਬੜਾ ਵਧੀਆ ਕੰਮ ਕੀਤਾ, ਸੋਨਮ ਨੇ ਬੜਾ ਵਧੀਆ ਕੰਮ ਕੀਤਾ। ਮੈਂ ਕਿਹਾ ਯਾਰ ਲੋਕ ਇਹੀ ਨਾ ਕਹਿਣ ਵੀ ਕਿਤੇ ਭਾਈ ਇਹ ਝੂਠ ਹੀ ਮਰੀ ਗਿਆ। ਜੋ ਸੋਨਮ ਨਹੀਂ ਨੇ ਨਹੀਂ ਕਿਹਾ ਐਮੀ ਨੂੰ, ਮੈਂ ਕਹੀ ਜਾਂਦਾ ਸੀ ਵੀ ਸੋਨਮ ਨੇ ਬੜੀ ਸੋਹਣੀ ਹਰਿਆਣਵੀ ਬੋਲੀ, ਬੜੀ ਸੋਹਣੀ ਹਰਿਆਣਵੀ ਬੋਲੀ। ਮੈਂ ਕਿਤੇ ਇਹ ਨਾ ਹੋਵੇ ਕੱਲ ਨੂੰ ਲੋਕੀ ਕਹਿਣ ਵੀ ਤੂੰ ਕੱਲਾ ਹੀ ਬੋਲੀ ਜਾਂਦਾ ਹੈ, ਹੋਰ ਤੇ ਕਿਸੇ ਨੇ ਕਿਹਾ ਨੀ। ਫਿਰ ਮੈਂ ਸਾਰਿਆਂ ਨੂੰ ਨਾਲ ਦੇ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਸੱਚੀ ਲੱਗਿਆ ਯਾਰ ਹਰਿਆਣਵੀ ਨੇ ਆਪਣਾ ਸੋਨਮ ਨੇ ਸੋਹਣੀ ਹਰਿਆਣਵੀ ਬੋਲੀ ਹੈ ਨਾ? ਉਹ ਕਹਿੰਦੇ ਹਾਂ ਹਾਂ ਯੂ ਆਰ ਰਾਈਟ। ਮੈਂ ਕਿਹਾ ਸ਼ੁਕਰ ਹੈ ਮਾਲਕ ਦਾ, ਮੈਂ ਕਿਹਾ ਕੱਲ ਨੂੰ ਮੇਰੇ ਤੇ ਨਾ ਆ ਕੇ ਉੱਥੇ ਦਬੜਾ ਡਿਗੇ ਆ ਕੇ ਉੱਤੇ ਵੀ ਤੂੰ ਸਾਨੂੰ ਝੂਠ ਮਾਰਦਾ ਹੈ, ਤੂੰ ਸਾਨੂੰ ਗਮਰਾਹ ਕੀਤਾ। ਪਰ ਸੌ ਲੱਗੇ, ਬਹੁਤ ਹਾਂ ਸੋਹਣੀ ਐਕਟਿੰਗ ਕੀਤੀ ਹੈ ਜੀ, ਸਾਰਿਆਂ ਨੇ ਬਹੁਤ ਸੋਹਣੀ ਐਕਟਿੰਗ ਕੀਤੀ ਹੈ। ਅਸੀਂ ਅੱਛਾ ਹੁਣ ਸਾਰਿਆਂ ਦਾ ਧੰਨਵਾਦ ਭਾਈ। ਐਕਚੁਅਲੀ ਐਮੀ, ਮੈਨੂੰ ਲੱਗਦਾ ਜੀ ਆ ਦੈਟ ਆਈ ਐਮ ਵਨ ਆਫ ਯੂਰ ਬਿਗੇਸਟ ਫੈਨਸ ਐਜ਼ ਐਨ ਐਕਟਰ। ਮੈਨੂੰ ਕੱਲ ਤਾਂ ਮੈਂ ਬਹੁਤ ਜ਼ਿਆਦਾ ਹੀ ਨਾ ਟੈਨਸ਼ਨ ਚ ਸੀਗੀ, ਸੋ ਮੈਂ ਇੰਜੋਏ ਨਹੀਂ ਕੀਤੀ ਇੰਨੀ ਫਿਲਮ, ਕਿਉਂਕਿ ਮੇਰਾ ਦਿਮਾਗ ਬਹੁਤ ਸਾਰੀਆਂ ਚੀਜ਼ਾਂ ਚ ਸੀਗਾ, ਮੇਰਾ ਮਾਈਂਡ। ਹਾਂ ਅਜੇ ਅਜੇ ਹੁਡਾ ਇਜ਼ ਆਲਸੋ ਸਤਿ ਸ਼੍ਰੀ ਆਨਲਾਈਨ, ਅਕਾਲ, ਰਾਮ ਰਾਮ। ਸੋ ਸੋ ਦੈਨ ਮੈਂ ਕੱਲ ਨਾ ਧਿਆਨ ਨਾਲ ਦੇਖ ਨਹੀਂ ਪਾਈ ਫਿਲਮ ਓਕੇ, ਐਕਚੁਅਲੀ, ਪਰ ਅੱਜ ਨਾ ਮੈਂ ਤੁਹਾਡੀ ਪਰਫਾਰਮੈਂਸ ਸਾਰਿਆਂ ਦੀ ਬੜੀ ਇੰਜੋਏ ਕੀਤੀ, ਬਟ ਅੱਜ ਮੈਨੂੰ ਮੈਨੂੰ ਨਹੀਂ ਲੱਗਦਾ ਹਾਊ ਡੂ ਯੂ ਡੂ ਵਾਟ ਯੂ ਡੂ, ਆਈ ਡੋਨਟ ਨੋ, ਇਵਨ ਯੂ ਮੈਨੂੰ ਡੋਨਟ ਤੇਰੇ ਨੋ, ਸਿਰ ਦੀ ਸੌਂ ਮੈਨੂੰ ਕੱਖ ਨਹੀਂ ਪਤਾ, ਸੌਂ ਲੱਗੇ ਪਤਾ, ਸੀਰੀਅਸਲੀ ਮੈਨੂੰ ਜਮਾ ਨਹੀਂ ਪਤਾ। ਬਟ ਬਹੁਤ ਤਾਂ ਹੀ ਵਧੀਆ ਤਾਂ ਕੰਮ ਜਿੰਨੀ ਕੀਤਾ, ਲੋਕਾਂ ਨੇ ਨਾ ਪਿਆਰ ਦਿੱਤਾ, ਅਕਾਲ ਪੁਰਖ ਨੇ ਸਕਸੈਸ ਦਿੱਤੀ ਹੈ, ਤਾਂ ਹੀ ਤਾਂ ਉਹਦਾ ਸਵਾਦ ਲੈਂਦੇ ਹਾਂ, ਕਿਉਂਕਿ ਪਤਾ ਹੀ ਨਹੀਂ ਗਾ ਇਹ ਜਿੰਨਾ ਕੁ ਵੀ ਹੈਗਾ, ਮਾੜਾ ਜਿਹਾ ਵੀ ਹੈਗਾ, 10-20%, 100%, 50%, ਜਿੰਨਾ ਵੀ ਹੁੰਦਾ ਸਵਾਦ ਹੀ ਸਵਾਦ ਆ, ਸਾਡੇ ਲਈ ਵਾਧਾ ਹੀ ਵਾਧਾ ਵਾ, ਬਸ ਤੁਸੀਂ ਇਹ ਸਮਝ ਲਓ। ਤੇ ਅਸੀਂ ਬਟ ਵੈਰੀ ਵੈਲ ਡਨ, ਮੈਂ ਬੜਾ ਇੰਸਪਾਇਰ ਹੋਈ ਹਾਂ ਯਾਰ ਐਜ਼ ਐਨ ਐਕਟਰ, ਔਰ ਯੋਗਰਾਜ ਜੀ ਓਏ ਦੀ ਹੋਏ ਹੋਏ ਐਨਰਜੀ ਹੋਏ, ਰਹਿ ਫਿਲਮ ਰੱਬ ਦੇ ਦਾ ਨਾਮ। ਵਿੱਚ, ਮੈਂ ਹੁਣ ਵੀ ਬੈਠੀ ਸੋਚ ਰਹੀ ਹਾਂ ਕਿ ਇੰਨੀ એનર્ਜੀ ਦੇ ਨਾਲ ਉਹਨਾਂ ਨੇ ਪਰਫਾਰਮ ਸੀਰੀਅਸਲੀ ਕੀਤਾ ਹੈ, ਦੈਟ ਮਤਲਬ ਜੀ ਆਊਟਸਟੈਂਡਿੰਗ। ਰਾਬੀਆ ਹਾਈ, ਹੈਲੋ ਜੀ, ਹੈਲੋ, ਹੈਲੋ, ਪਤਾ ਨਹੀਂ ਤੇਰੇ ਵਾਲੇ ਰਾਬੀਆ, ਜ਼ਿਆਦਾ ਦੇਖ ਰਹੇ ਮੈਸੇਜ। ਪਾਕਿਸਤਾਨ ਵੀ ਲੱਗ ਜਾਣੀ ਅੱਛਾ, ਆ ਸੋਮਵਾਰ ਮੰਡੇ, ਆਹੋ ਈਦ ਤੇ ਨਿਗਾਹ ਪਾਕਿਸਤਾਨ ਵੀ ਲੱਗ ਸਕਦੀ ਜਾਣੀ ਸੀ। ਫਿਲਮ ਗਾਈਸ, ਈਦ ਤੇ ਲੱਗ ਜਾਣੀ ਆ ਸੋਮਵਾਰ ਨੂੰ। ਹਾਂਜੀ ਕਨਫਰਮ ਕਰ ਯਾਰ, ਲਾ ਨਾ, ਕਨਫਰਮ ਨਾ ਭਾਈ, ਕਨਫਰਮ ਆ, ਕਰ ਸਕੀ ਕੱਲ ਦੱਸ ਲਓ। ਓਕੇ, ਕੱਲ ਨੂੰ ਦੱਸਾਂਗੇ, ਸਾਰੀ ਕੱਲ ਨੂੰ ਦੱਸਾਂਗੇ, ਕੱਲ ਨੂੰ ਦੱਸਾਂਗੇ। ਓਕੇ ਰਾਬੀਆ ਕੈਰੀਆ, ਥੈਂਕ ਗੁੱਡ ਯੂ ਲੱਕ ਜੀ, ਟੂ ਥੈਂਕ ਯੂ, ਬੋਥ ਆਫ ਮਿਹਰਬਾਨੀ, ਯੂ, ਬਹੁਤ ਬਹੁਤ ਪਿਆਰ ਸਾਰਿਆਂ ਨੂੰ, ਸਾਰੇ ਸੱਜਣਾ ਮਿੱਤਰਾਂ ਨੂੰ। ਜੇ ਰੰਧਾਵਾ ਹੈਲੋ, ਬਸ ਯਾਰ ਥੈਂਕ ਯੂ ਮੈਨੂੰ ਫੋਰ ਕਿਉਂ ਨਹੀਂ ਇੱਧਰ ਜੋਇਨਿੰਗ ਦਿਖਣ ਡਿਆ, ਸਾਡੀ ਮੈਨੂੰ ਫਿਲਮ ਕੋਈ ਵੀ ਨਹੀਂ ਦਿਖਣ ਦੇਖ ਆਈ ਡਿਆ ਇੱਧਰ, ਪਲੀਜ਼ ਨਾਮ ਨੂਮ ਜੇ, ਚੱਲ ਤੂੰ ਬੁਲਾਈ ਚੱਲ, ਫਤਿਹ ਇੱਕੋ ਗੱਲ ਹੀ ਆ, ਤੂੰ ਕਹੀ ਚੱਲ ਸਾਰਿਆਂ ਨੂੰ, ਮੈਨੂੰ ਮੈਨੂੰ ਥੱਲੇ ਦਿਖ ਜਾਂਦਾ ਨਾ, ਮੈਨੂੰ ਅੱਛਾ ਘੱਟ ਦਿਖ ਰਿਹਾ, ਮੈਨੂੰ ਇੱਧਰ ਇੰਨੀ ਵਾਰ ਕਲਾ ਵੀ ਜੱਟਾ ਹੀ ਆ ਰਿਹਾ, ਬਸ ਕੋਈ ਗੱਲ ਨਹੀਂ, ਮੈਨੂੰ ਮੇਰੇ ਮਤਲਬ ਦੇ ਦਿਖੀ ਜਾਂਦੇ ਬੜਾ ਵਾ। ਥੈਂਕ ਯੂ ਸੋ ਮਚ। ਹੈਰੀ ਕਹਿ ਰਿਹਾ ਬਹੁਤ ਘੈਂਟ ਮੂਵੀ ਆ, ਅੱਜ ਹੈਰੀ ਨੇ ਦੇਖੀ ਤਾਂ ਮੈਂ ਹੈਰੀ ਨੂੰ ਕਿਹਾ ਸੀਗਾ ਕਿ ਤੂੰ ਨਾ ਬਿਲਕੁਲ ਆਡੀਅੰਸ ਦੇ ਪੁਆਇੰਟ ਆਫ ਵਿਊ ਤੋਂ ਦੇਖੀ ਅੱਛਾ, ਤੇ ਮੈਨੂੰ ਠੀਕ ਹੈ, ਦੱਸੀ। ਬੰਟੀ ਜੀ ਹੈਲੋ, ਸੋ ਵਾਕਈ ਹੈਰੀ ਨੂੰ ਪਸੰਦ ਆਈ, ਅਦਰਵਾਈਜ਼ ਹੈਰੀ ਕਹਿ ਦਿੰਦਾ ਹੁੰਦਾ ਕਿ ਨਹੀਂ ਨਹੀਂ ਮੈਨੂੰ ਸੱਚੀ ਇਦਾਂ ਲੱਗਿਆ, ਮੈਨੂੰ ਇਦਾਂ ਬੜਾ ਲੱਗਿਆ, ਵਧੀਆ, ਹੀ ਵਾਜ਼ ਤੇ ਲਾਈਕ ਮੈਨੂੰ ਬਹੁਤ ਸਾਰਿਆਂ ਨੂੰ ਪਸੰਦ ਬੇਨਤੀ ਹੈ ਆ, ਤੁਸੀਂ ਆਪਣੀ ਫੈਮਿਲੀਜ਼ ਦੇ ਨਾਲ ਜਾਇਓ, ਤੁਹਾਨੂੰ ਸੱਚੀ ਜੈਨੂਅਲੀ ਬਹੁਤ ਵਧੀਆ ਲੱਗੂਗੇ। ਸੁੱਖੇ ਪਾ ਦਾ ਮੈਸੇਜ ਹੈ, ਸੁੱਖੇ ਵੀਰ ਸਤਿ ਸ਼੍ਰੀ ਅਕਾਲ, ਥੈਂਕ ਯੂ ਸੋ ਮਚ, ਹਾਂ ਬਹੁਤ ਬਹੁਤ ਮਿਹਰਬਾਨੀ ਵੀਰ, ਤੁਹਾਡੇ ਗਾਣੇ ਬੜੇ ਸੋਹਣੇ, ਬਹੁਤ ਵਧੀਆ ਗਾਣੇ, ਮਾਲਕ ਮਿਹਰ ਕਰਨ। I ਯਾ said ਯਾ the same thing. Yeah. ਸੁਖੇ ਤੇ ਤੁਸੀਂ ਤੁਸੀਂ ਅਮਰੀਕਾ ਵਿੱਚੋਂ ਸਾਡੀ ਫਿਲਮ ਉੱਥੇ ਹਾਂ ਦੇਖ ਕੇ ਪਤਾ ਆਏ, ਨਹੀਂ, ਉੱਥੇ ਵੀ ਹਾਂ ਲੱਗੀ ਸਾਰੇ ਹੈ? ਮੁਲਕਾਂ 'ਚ ਲੱਗੀ ਹੈ ਵੀਰੇ, ਜਿੱਥੇ ਜਿੱਥੇ ਪੰਜਾਬੀ ਫਿਲਮਾਂ ਲੱਗਦੀਆਂ ਅੱਗੇ ਸਾਰੀਆਂ ਉੱਥੇ ਤੁਸੀਂ ਜਾ ਕੇ ਜ਼ਰੂਰ ਵੇਖਿਓ, ਪੂਰੇ ਪਰਿਵਾਰ ਨੂੰ ਲੈ ਕੇ ਜਾਇਆ ਜੇ ਨਾਲ,
ਤੇ ਅਸੀਂ ਸਾਰੀ ਆਪਣੀ ਜੀ ਟੀਮ ਦਾ ਜੀ ਧੰਨਵਾਦ, ਫੈਮਿਲੀ ਦੇ ਹਾਂ ਹੈਗੇ ਸਾਰਿਆਂ ਫ੍ਰੈਂਡਸ ਨੂੰ ਲੈ ਜਿਓ ਨੂੰ, ਅਸੀਂ ਸਾਰੀ ਆਪਣੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਅਸੀਂ ਮਿਸ ਵੀ ਕੀਤਾ ਰਕੇਸ਼ ਭਾਜੀ ਹੋਣੀ, ਮਤਲਬ ਜਿੰਨੀ ਵੀ ਗਿੱਲ ਸਾਹਿਬ ਨਹੀਂ ਆਏ ਅੱਜ, ਮੱਟੂ ਸਾਹਿਬ ਨਹੀਂ ਆਏ, ਤੇ ਤੁਸੀਂ ਦੇਖਿਓ ਗਾਇਜ਼ ਬੜੀ ਬਾਗਮਾਲ ਫਿਲਮ ਆ। ਹਰਦੀਪ ਜੀ ਨਹੀਂ ਆਏ, ਸਾਰਿਆਂ ਦਾ ਧੰਨਵਾਦ, ਸਾਡੀ ਸਾਰੀ ਟੀਮ ਦਾ, ਰਾਈਟਰਸ ਦਾ, ਡਾਇਰੈਕਟਰਸ ਦਾ। ਮੈਨੂੰ ਪਤਾ ਹੋਰ ਮਤਲਬ ਹਨੀ ਮੱਟੂ, ਮਿੰਟੂ ਕਾਪਾ, ਇਹ ਸਾਰੇ ਤਾਂ ਕਰਦੇ ਹੀ ਆ, ਮਤਲਬ ਮੈਂ ਇਹਨਾਂ ਦਾ ਕੰਮ ਦੇਖਿਆ, ਯੂ ਨੋ ਮੈਂ ਇਦਾਂ ਹੀ ਐਕਸਪੈਕਟ ਕਰਦੀ ਆ, ਔਰ ਬਹੁਤ ਕਮਾਲ ਕੀਤਾ। ਮੈਨੂੰ ਹਰਦੀਪ ਜੀ ਨੇ ਇੰਨਾ ਸਰਪ੍ਰਾਈਜ਼ ਕੀਤਾ ਨਾ, ਜੀ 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 ਉਹਨਾਂ ਦੇ ਨਾਲ ਮੈਂ ਕੰਮ ਕੀਤਾ ਹੋਇਆ ਮਲਟੀਪਲ ਫਿਲਮਾਂ ਦੇ ਜੀ ਜੀ ਵਿੱਚ, ਜੀ ਪਰ ਹਰਦੀਪ ਜੀ ਨੇ ਵੀ ਮੈਨੂੰ ਇੰਨਾ ਸਰਪ੍ਰਾਈਜ਼ ਕੀਤਾ ਇਸ ਫਿਲਮ ਜੀ ਦੇ ਜੀ ਵਿੱਚ ਕਿ ਨਹੀਂ ਮਜ਼ਾ ਆ ਨਹੀਂ ਗਿਆ ਬਹੁਤ ਹੀ ਬਾਗਮਾਲ ਐਕਟਰਸ ਦੇਖ ਨੇ। ਕੇ। ਤੇ ਸੱਜਣੋ ਐਡਵਾਂਸ ਬੁਕਿੰਗ ਸਾਰੇ ਪਾਸੇ ਖੁੱਲੀ ਆ, ਤੇ ਸਵੇਰੇ ਮਤਲਬ ਰਿਲੀਜ਼ ਹੋ ਜਾਣੀ ਆ, ਇੰਡੀਆ ਤਾਂ ਸਵੇਰੇ ਹੀ ਹੋ ਰਹੀ ਆ, ਤੇ ਬਾਕੀ ਹੁਣ ਉੱਥੇ ਤੁਹਾਡੇ ਕੈਨੇਡਾ ਅਮਰੀਕਾ ਸ਼ਾਇਦ ਮਾਈਟ ਵੀ ਦਿਨ ਚੜ ਗਿਆ ਹੋਣਾ, ਤੇ ਤੁਹਾਡੇ ਕੱਲ ਨੂੰ ਰਿਲੀਜ਼ ਹੋ ਜਾਣੀ ਆ, ਮਤਲਬ ਕੱਲ ਹੀ ਹੋ ਰਹੀ ਆ ਸਾਰਿਆਂ ਦੀ, ਸਾਰਿਆਂ ਦੀ ਕੱਲ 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 ਸਾਰੀ ਕਿਤੇ ਹੋ ਜਾਣੀ ਆ। ਵੀ ਕੈਨੇਡਾ ਹੁਣ ਦਿਨ ਚੜ ਕੈਨੇਡਾ ਗਿਆ ਦਿਨ ਨਾ, ਚੜ ਗਿਆ ਵਾ, ਮਤਲਬ ਅੱਜ ਦਾ ਦਿਨ ਲੰਘ ਕੇ ਤੇ 14 ਨੂੰ, ਅੱਜ ਕਿਤੇ ਕਿਤੇ ਅੱਜ ਹੋ ਜਾਣੇ ਆ ਸ਼ੋਅਜ਼ ਕਿਤੇ ਕਿਤੇ ਰਿਲੀਜ਼। ਨਹੀਂ ਨਹੀਂ ਅੱਜ ਅੱਜ ਵੀ ਕਾਫੀ ਸਾਰੇ ਅੱਛਾ ਸਿਨੇਮਾ ਅੱਜ ਦੇ ਵੀ ਵਿੱਚ ਹੈਗੀ ਹੈਗੀ ਆ, ਆ ਤੇ ਜਿਹੜੇ ਬ੍ਰੈਂਪਟਨ ਨੇ ਜਾਂ ਜਿਹੜੇ ਸਰੀ ਦੇ ਵਿੱਚ ਆ, ਉਹ ਆਪਣੇ ਜਿਹੜੇ ਨੇੜਲੇ ਸਿਨੇਮਾ ਘਰ ਆ ਉੱਥੇ ਜੀ ਜ਼ਰੂਰ ਜੀ ਦੇਖ ਜੀ ਲੈਣ ਵੀ ਕਿੱਥੇ ਲੱਗੀ ਆ, ਤੇ ਜੇ ਕਿਸੇ ਨੇ ਵੇਖਣੀ ਆ ਤਾਂ ਅੱਜ ਵੀ ਜੀ ਜੀ ਵੇਖ ਜੀ ਜੀ ਸਕਦੇ ਆ। ਜੀ ਜੀ ਬਹੁਤ ਬਹੁਤ ਪਿਆਰ ਥੱਲੇ ਕਲੀ ਰਾਜਸਥਾਨ ਮੇ ਭੀ ਲਗੀ ਹੈ, ਆਪ ਅਗਰ ਬੁੱਕ ਮਾਈ ਸ਼ੋ ਪਰ ਬਾਸੀ ਜਾਏਂਗੇ ਔਰ ਵਹਾਂ ਅਗਰ ਸਰਚ ਕਰੇਂਗੇ ਤੋ ਆਪਕੋ ਸਿਨੇਮਾ ਕੀ ਲਿਸਟਿੰਗ ਨਹੀਂ, ਆਪਕੋ ਬਾਸੀ ਮਿਲ ਭਾਜੀ ਦਾ ਜਾਏਗੀ। ਮੈਸੇਜ ਆਇਆ, ਕਹਿੰਦੇ ਪ੍ਰਮੋਸ਼ਨ ਵਾਲੀ ਵੀਡੀਓ ਨਹੀਂ ਬਣਾ ਪਾਏ ਭਾਜੀ, ਹੱਦ ਕਰਤੀ, ਕੋਈ ਗੱਲ ਹੀ ਨਹੀਂ, ਤੁਸੀਂ ਪਿਆਰ ਕਰਦੇ ਹੋ ਇੰਨਾ ਬਹੁਤ ਆ, ਬਹੁਤ ਬਹੁਤ ਪਿਆਰ ਵੀਰੇ, ਕਿੱਥੇ ਆ ਮੈਂ ਲੰਘ ਤਾਂ ਜਾਣਾ, ਦੇਖੀ ਮੈਨੂੰ ਬਾਸੀ ਉਹਨਾਂ ਭਾਈ ਦੀ। ਲਿਖਿਆ ਵਾ ਭਾਜੀ, ਬਹੁਤ ਪਿਆਰ, ਤੁਸੀਂ ਇੰਨਾ ਪਿਆਰ ਕਰਦੇ ਹੋ, ਬੜੀ ਗੱਲ ਆ, ਕੋਈ ਅਸੀਂ ਗੱਲ ਨਹੀਂ, ਅਸੀਂ ਆਏ ਲਾ 2 ਮਹੀਨਿਆਂ ਨੂੰ, ਨਿੱਕਾ ਜਿਹਾ ਉਧਰ ਆ ਜਾਣੀ, ਅਸੀਂ ਫੇਰ ਆ ਜਾਵਾਂਗੇ, ਕੋਈ ਗੱਲ ਨਹੀਂ। ਜੀ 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 ਬਹੁਤ ਬਸੀ ਜੀ, ਤੁਸੀਂ ਦੇਖ ਕੇ ਹਗੜ ਆਇਓ ਵੇਖ ਕੇ ਫਿਲਮ, ਆਇਓ ਭਾਈ, ਤੁਹਾਨੂੰ ਚੰਗੀ ਲੱਗੂਗੀ ਯਾਰ, ਜੈਨੂਅਲੀ ਤੁਸੀਂ ਭਰਾ ਦੀ ਟਾਈਮਿੰਗ ਚੈੱਕ ਕਰਿਓ ਪੰਚਿਸ ਦੀ। ਬ੍ਰੈਂਪਟਨ ਲੱਗੀ ਆ, ਕੋਈ ਪੁੱਛਦਾ ਪਿਆ ਹਲੇ ਬ੍ਰੈਂਪਟਨ ਕਿਵੇਂ ਬ੍ਰੈਂਪਟਨ ਨਹੀਂ ਲੱਗ ਸਕਦੀ ਉਹ ਫਿਲਮ ਗੱਲ ਪੰਜਾਬੀ, ਕਰਤੀ ਨਾ, ਤੁਸੀਂ ਇਹ ਫਿਰ ਦੱਸੋ। ਵੀ ਬਠਿੰਡਾ ਆ ਉਹ ਪੰਜਾਬ ਦਾ, ਕੈਨੇਡਾ ਦਾ ਸੱਚੋਂ। ਬਿਓਲ ਇਸ ਸੇਇੰਗ ਹੀ ਇਸ ਗੋਇੰਗ ਟੂ ਵਾਚ ਇਟ ਇਨ ਜੀ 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 ਬ੍ਰੈਂਪਟਨ, ਯੈਸ एवरीवन ਪਲੀਜ਼ ਹੈਜ਼ ਟੂ। ਡੂ ਤੇ ਜਿਵੇਂ ਗੁੱਡ ਬੈਡ ਆਲ ਰਿਵਿਊਜ਼ ਆਰ ਵੈਲਕਮ, ਯੈਸ, ਤੇ ਪਲੀਜ਼ ਦਿਓ ਰਿਵਿਊਜ਼ ਕਿ ਕਿਵੇਂ ਦੀ ਲੱਗੀ, ਸੋ ਦੈਟ ਯੂ ਨੋ ਇਹ ਜੇ ਕੁਝ ਕਮੀ ਪੇਸ਼ੀ ਰਹਿ ਗਈ ਆ ਵੀ ਜੀ ਕੈਨ ਵਰਕ ਔਨ ਇਟ। ਜੀ ਜੀ ਤੇ ਕੋਈ ਗਾਣੇ ਦੀ ਫਰਮਾਇਸ਼ ਜੇ ਕੋਈ ਦੱਸੋ ਤੁਸੀਂ, ਤੇ ਗਾਣੇ ਦੇ ਆਪਾਂ ਧੂੜ ਕੱਢ ਦਿਆਂਗੇ, ਹੈ ਕਿ ਨਹੀਂ? ਅੱਛਾ ਮੈਂ ਐਕਚੁਅਲੀ ਸਾਰਿਆਂ ਨੂੰ ਪੁੱਛ ਰਹੀ ਸੀ ਕਿ ਕਿੰਨੇ ਕਿੰਨੇ ਟਿਕਟ ਬੁੱਕ ਕਰਾਈ ਆ ਤੇ ਕਿਹਦੇ ਨਾਲ ਅੱਛਾ ਜਾ ਰਹੇ ਹੋ, ਹੈਨਾ? ਕੀ ਆਂਦੇ? ਤੇ ਮੈਨੂੰ ਕਈਆਂ ਨੇ ਬੜੇ ਸੋਹਣੇ ਮੈਸੇਜ ਕੀਤੇ, ਕਹਿੰਦੇ ਅਸੀਂ ਮੈਂ ਕੋਈ ਆਪਣੀ ਗਰਲਫ੍ਰੈਂਡ ਨਾਲ ਜਾ ਰਿਹਾ, ਕੋਈ ਫਰੈਂਡ ਦੇ ਨਾਲ ਜਾ ਰਿਹਾ, ਚਲੋ ਸੋ ਸ਼ੁਕਰ, ਆਪਣੇ ਪਰਿਵਾਰਾਂ ਨੂੰ ਗਾਇਜ਼ ਲੈ ਕੇ ਜਾਇਓ, ਜੈਨੂਅਲੀ ਤੁਹਾਨੂੰ ਬਹੁਤ ਸਵਾਦ ਆਊਗਾ, ਬਹੁਤ ਐਂਟਰਟੇਨਿੰਗ ਆ, ਬਿਕਾਜ਼ ਆਬਵੀਅਸਲੀ ਛੁੱਟੀਆਂ ਵੀ ਆ ਸਾਰਿਆਂ ਨੂੰ, ਮੰਡੇ ਦੀ ਵੀ ਛੁੱਟੀ ਆ, ਤੇ ਪਰਿਵਾਰਾਂ ਦੇ ਨਾਲ ਜਾ ਸਕਦੇ ਆ, ਬੱਚਿਆਂ ਦੇ ਨਾਲ ਜਾ ਸਕਦੇ ਆ, ਤੇ ਤੁਹਾਨੂੰ ਮਤਲਬ ਤੁਸੀਂ ਇੰਜੋਏ ਕਰੋਗੇ, ਤੁਸੀਂ ਸਾਡੇ ਤੇ ਭਰੋਸਾ ਰੱਖਿਓ, ਤੇ ਐਸ ਯੂਜ਼ੁਅਲ ਤੁਸੀਂ ਸਾਰੀਆਂ ਫਿਲਮਾਂ ਨੂੰ ਯਾਰ ਇੰਨਾ ਪਿਆਰ ਕਰਦੇ ਹੋ, ਆਈ ਹੋਪ ਤੁਸੀਂ ਇਸ ਫਿਲਮ ਨੂੰ ਵੀ ਉਨਾ ਹੀ ਪਿਆਰ ਦਿਓਗੇ, ਬਸ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੋ ਬਸ ਦੋਵਾਂ ਜਣਿਆਂ ਨੇ ਬੇਨਤੀ ਕਰਨੀ, ਵਾਵਾ ਦਿਨ ਹੋ ਗਏ ਖੈਰ ਬੇਨਤੀ ਕਰਦੇ ਨੂੰ ਤਾਂ, ਹੁਣ ਤਾਂ ਅਸੀਂ ਤੁਹਾਨੂੰ ਬਸ ਪਿਆਰ ਹੀ ਕਰਨਾ ਇਹ, ਇੱਕ ਵੇਲੇ ਰਾਤ ਦੇ ਹੁਣ 11 ਵੱਜ ਗਏ ਆ, ਤੁਸੀਂ ਯਕੀਨ ਨਹੀਂ ਮੰਨਣਾ, 3-4 ਦਿਨ ਹੋ ਗਏ ਸਾਹ ਨਹੀਂ ਆਇਆ, ਪਿਛਲੇ 4-5 ਦਿਨ ਦਾ ਖਾਸ ਤੌਰ ਤੇ, ਤੇ 4-5 ਦਿਨ ਦਾ ਮਤਲਬ ਦੋ ਦੋ ਢਾਈ ਢਾਈ ਘੰਟੇ ਸੌਣ ਵਾਲਾ ਸੈਟਅਪ ਸੀਗਾ, ਉਹ ਵੀ ਕੋਈ ਕਿਤੇ ਜਹਾਜ਼ ਚ ਸੌਲੇ ਕਿਤੇ ਸੌਲੇ, ਅੱਜ ਵੀ ਬੰਬੇ ਤੋਂ ਸਵੇਰੇ ਉਤਰੇ ਆ, ਮਾਰਨਿੰਗ ਦੀ ਫਲਾਈਟ, ਉਸ ਤੋਂ ਬਾਅਦ ਅੱਜ ਦੀ ਸਕਰੀਨਿੰਗ, ਕੱਲ ਦਾ ਫਿਰ ਦਿਨ ਵੱਡਾ ਹੈ ਜੇ ਆਉਣ ਵਾਲਾ, ਬਸ 3-4 ਦਿਨ ਜ਼ੋਰ ਮਾਰ ਲਈਏ, ਤੁਸੀਂ ਬਸ ਸਾਰੇ ਸਾਥ ਦਿਓ, ਤੇ ਬਾਕੀ ਸੋਨਮ ਜੀ ਆ ਛੱਡ ਦਿਓ ਲਾਈਵ ਐਸ ਇਟ ਇਜ਼, ਹੀ ਪਿਆਰ ਰਹਿੰਦੇ ਹੋ, ਫੀਡ ਦੇ ਦਿਓ 1-2 ਦਿਨ ਲਈ, ਤੇ ਵੇਖ ਲੈਣਗੇ ਤੁਹਾਡੇ ਦਰਸ਼ਨ ਕਰਦੇ ਰਹਿਣਗੇ ਲੋਕ, ਰੋਟੀ ਪਾਣੀ ਖਾਂਦੇ ਆਉਂਦੇ, ਅਰੇ ਆ ਲਾਈਵ ਤੇ ਦੇਖੋ ਫਿਰ ਨਾ, ਕੀ ਹੋ ਮੈਂ ਗਿਆ, ਤੇ ਹੁਣ ਜਿਹੜੇ ਵੇਖਣ ਡਏ ਰੋਟੀ ਆ, ਤੇ ਖਾਂਦੇ ਅੱਧੇ ਤੋਂ ਵੱਧ ਖਾਂਦੇ ਤੇ 40% ਦੀ ਰਿਕਾਰਡਿੰਗ ਚੱਲ ਰਹੀ ਹੋਣੀ ਆ।
ਅੱਛਾ ਚਲੋ ਪਾ ਦੂੰਗੀ ਫਿਰ ਬਾਅਦ ਚ ਡਿਲੀਟ ਕਰ ਦੂੰਗੀ। ਚਲੋ ਜੀ, ਵੇਖ ਅਜੇ ਵੇਲਾ ਦੇ ਵਿੱਚ ਸਮਾ ਛੇੜ ਰਹੇ ਨੇ, ਵੀ ਸ਼ਾਇਦ ਗਾਲ ਦਾ ਪਨਿਸ਼ਮੈਂਟ। ਰਿਪਲਾਈ ਕਰ ਦੂੰਗਾ। ਮੈਂ ਸਿਆਣਾ ਹੋ ਗਿਆ, ਹੁਣ ਮੈਂ ਮਾੜੀਆਂ ਗੱਲਾਂ ਨਹੀਂ ਕਰਦਾ। ਕੋਈ ਕਹਿ ਰਿਹਾ 79 ਕੋ ਹਿੰਦੀ ਮੇ 70 ਕਿਆ ਕਹਿੰਦੇ ਹੈ, ਹਾਂ 75 75 ਮੈਂ ਮਰੇ ਨਾਸੀ ਹੁੰਦਾ ਜੀ, ਨਾਸੀ ਆ ਬੜਾ ਸਿਆਪਾ। ਤੈਨੂੰ ਪਤਾ ਮੈਂ ਜੀ ਪੰਜਾਬ 68 ਕਿੰਨਾ ਹੁੰਦਾ ਬੜਾ? 68 58 ਮਰੇ89 ਨਾ 59 ਹੁੰਦਾ। ਅੱਛਾ 99 99 ਕਿੰਨਾ ਹੁੰਦਾ? 99 99 99 ਦੱਸ ਕੇ ਸੀ 99 ਮਰੇ, ਉਹ 79 89 ਹੁੰਦਾ ਜੀ। 79 89 ਦੱਸਿਆ ਤੇ ਹੈ, ਬੜੀ ਬੂਝੜ ਦਿਮਾਗ ਹੈ ਸੋਨੂੰ। 75 75 75 ਹੁੰਦਾ ਯਸ। 75 68 ਹੁੰਦਾ, 68 ਤੁਹਾਨੂੰ ਹੁੰਦਾ, ਪਤਾ 59 79 ਹੁੰਦਾ, 79 69 ਹੁੰਦਾ, 69 99 ਹੁੰਦਾ, 89 99 ਹੁੰਦਾ, 99 99 ਯੈਸ ਪਤਾ ਵਾ ਮੈਨੂੰ। 99 ਹਾਂ, 99 ਹਿੰਦੀ ਚ ਹੋ ਗਿਆ ਤੇ 99 ਹੋ ਗਿਆ ਪੰਜਾਬੀ ਚ। ਹਾਂ, ਜੇ ਮੈਂ ਪੰਜਾਬਾਂ ਦੇ ਉੱਤੇ ਪੰਜਾਬੀ ਚ, ਪਰ ਤੂੰ ਚੱਲ ਤੇਰਾ ਵੀ ਕਸੂਰ ਨੀ, ਤੂੰ ਉਧਰ ਪੜ੍ਹੀ ਵੀ ਯੂਪੀ ਆ ਨਾ ਸਟਾਰਟਿੰਗ ਵਾਲੇ ਤੇਰੇ, ਮੁੜ ਕੇ ਤੇ ਦਿੱਲੀ ਚਲ ਗਈ। ਹਾਂ, ਫੇਰ ਫਿਰ ਵੀ ਵੀ ਬਈ ਮੈਨੂੰ ਸੋਹਣੀ ਪੰਜਾਬੀ ਪੰਜਾਬੀ ਬੋਲਦੀ ਆ ਲਿਖਣੀ ਤੇ ਬੜੀ ਪੜ੍ਹਨੀ ਗੱਲ ਆ, ਆਉਂਦੀ ਆ, ਬੜੀ ਸੋਹਣੀ ਗੱਲ ਆ। ਕਾਊਂਟਿੰਗ ਨਹੀਂ ਆਉਂਦੀ, ਜੀ ਉਹ ਜੀ ਗੱਲ ਹੋਰ ਆ, ਨਹੀਂ ਬੜੀ ਸੋਹਣੀ ਮਤਲਬ ਪੰਜਾਬੀ ਬੋਲਦੀ, ਇੰਨੀ ਡੀਪ ਨਹੀਂ, ਬੜੀ ਗੱਲ ਆ। ਸੱਜਣਾ, ਇੱਕ ਸਾਡੀ ਫਿਲਮ ਦਾ ਗਾਣਾ, ਤੇਰੀ ਬੋਲੀ ਤੇਰਾ ਲਹਿਜ਼ਾ ਨਹੀਂ ਮੇਰੇ ਜੱਗ ਨਾਲ ਦਾਵੇ, ਤਾਂ ਵੀ ਮੈਚ ਕਰਨ ਨੂੰ ਫੇਰਾ ਸੂਟ ਤੇਰੀ ਪੱਗ ਨਾਲ ਦਾਵੇ, ਤਾਂ ਵੀ ਮੈਚ ਕਰਨ ਨੂੰ ਫੇਰਾ ਸੂਟ ਤੇਰੀ ਪੱਗ ਨਾਲ ਦਾਵੇ, ਆਹ ਰੀਤੀ ਅਤੇ ਰਿਵਾਜ ਭਾਵੇਂ ਸਾਡੇ ਵੱਖਰੇ ਨੇ, ਪਤਾ ਨਹੀਂ ਕਿਉਂ ਦਿਲ ਇਹ ਹਾਮੀ ਭਰਦਾ ਏ, ਇੱਕ ਜੀ ਕਰਦਾ ਜੱਟਾ ਵੇ ਤੈਨੂੰ ਪਿਆਰ ਕਰਾਂ, ਕੀ ਕਰਾਂ ਪਰ ਦਿਲ ਹੀ ਚੰਦਰਾ ਡਰਦਾ ਏ। ਪਰ ਜੇ ਤੁਸੀਂ ਕਿਸੇ ਨੂੰ ਪਿਆਰ ਕਰ ਦਿਲ ਖੋਲ ਕੇ ਕਹਿ ਸਕਦੇ ਹੋ, ਪਤਾ ਐਵੇਂ ਨਾ ਮੁੜ ਕੇ ਲੇਟ ਹੋ ਜਾਓ ਕਿਤੇ, ਤੇ ਮੁੜ ਕੇ ਕਿਤੇ ਅਗਲੀ ਹੋਰ ਵਿਆਹੀ ਜਾਏ ਜਾਂ ਅਗਲਾ ਕਿਤੇ ਹੋਰ ਵਿਆਹ ਜਾਏ। ਤੇ ਬਾਕੀ ਏਦਾਂ ਦੀਆਂ ਗੱਲਾਂ ਅਸੀਂ ਸਿਆਣੀਆਂ ਗੱਲਾਂ ਪੋਡਕਾਸਟ ਤੇ ਕਰਾਂਗੇ ਕਿਸੇ ਦਿਨ, ਤੇ ਸਾਡੇ ਯੂਟਿਊਬ ਚੈਨਲ ਤੇ ਮੈਂ ਕੁਛ ਨਾ ਕੁਛ ਗਾਹ ਸ਼ੁਰੂ ਕਰੂੰਗਾ, ਤੇ ਜਿਹਦੇ ਚ ਅਸੀਂ ਦਿਲ ਖੋਲਵੇਂ ਆਪਣੇ ਦਿਲ ਦੇ ਵਾਵਰੋਲੇ ਉਹ ਭਰਵੀਆਂ ਜਿਹੜੀਆਂ ਗੱਲਾਂ ਨੇ ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਰੱਖਾਂਗੇ। ਆਰਟਿਸਟਾਂ ਦੀਆਂ ਪਰਸਨਲ ਲਾਈਫ, ਆਰਟਿਸਟਾਂ ਦੀਆਂ ਸਕਸੈਸ ਜਿਹੜੀਆਂ ਸਟੋਰੀਜ਼ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਉਣਗੀਆਂ, ਨਾਟ ਓਨਲੀ ਆਰਟਿਸਟ, ਹੋਰ ਵੀ ਜਿਹੜੇ ਬੰਦੇ ਜਿਨ੍ਹਾਂ ਨੂੰ ਤੁਸੀਂ ਚਾਰ ਚੀਜ਼ਾਂ ਸਿੱਖ ਸਕਦੇ ਹੋ। ਬਸ ਰਾਈਟ ਨਾਓ ਤੁਹਾਨੂੰ ਅਸੀਂ ਇਹੋ ਦੱਸਣਾ ਸੀ ਵੀ ਸਾਡੀ ਫਿਲਮ ਸਵੇਰੇ ਰਿਲੀਜ਼ ਹੋ ਜਾਣੀ ਹੈ ਵਰਲਡ ਵਾਈਡ। ਅੱਛਾ, ਜੀ ਖਾਨ, ਯਾਰ ਜੀ ਖਾਨ ਵੀ ਸੱਦਿਆ ਸੀ, ਜੀ ਖਾਨ ਆਇਆ ਸੀ ਅੱਜ ਸੋਨਮ, ਮੈਂ ਸਪੈਸ਼ਲੀ ਕਿਹਾ ਸੀ, ਮੈਂ ਕਿਹਾ ਸੋਨਮ ਕਰਕੇ ਆਉਣਾ ਉਹ ਪੈਣਾ ਤੇ ਤੈਨੂੰ। ਟੋਰਾਂਟੋ ਫਿਰਦੇ ਅੱਛਾ ਆ, ਟੋਰਾਂਟੋ ਉਹ ਟੋਰਾਂਟੋ ਤੋਂ ਫਿਰ ਫਿਰ ਮੈਸੇਜ ਦਿੱਤੇ ਆ ਗਿਆ ਜੀ ਖਾਨ ਦਾ, ਮੈਨੂੰ ਕਹਿੰਦਾ ਜਰੂਰ ਆਊਂਗਾ। ਆਇਆ ਵੀਰ, ਮੈਂ ਜਾਊਂਗਾ, ਮੇਰੀ ਗੱਲ ਨੇ ਪਿਛਲੀ ਮੈਂ ਦੇਖੀ ਨਹੀਂ। ਅੱਛਾ, ਪਿਛਲੀ ਗੱਲ ਵਾਲੀ, ਅੱਛਾ ਆਵਾਜ਼ ਕੱਟਣ ਡਈ ਸੋਨੂੰ ਕਰੇ ਤੇਰਾ, ਮੈਨੂੰ ਲੱਗਦਾ ਹਾਂ ਨੈਟਵਰਕ ਕੱਟ, ਆਵਾਜ਼ ਕੱਟ ਰਹੀ ਹੈ ਤੇਰੀ। ਹੁਣ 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 ਠੀਕ ਆ, ਆਈ ਥਿੰਕ ਸੋ। ਓਕੇ, ਤਾਂ ਜੀ ਖਾਨ ਜੀ ਨੇ ਕਿਹਾ ਵਾ ਵੀ 14 ਤਰੀਕ ਨੂੰ ਅੱਛਾ 14 ਤਰੀਕ ਦੇਖਣਗੇ ਫਿਰ, ਟੋਰਾਂਟੋ ਦੇਖਣਾ ਹੈ। ਦੈਨ ਲੈਟਸ ਸੀ ਨਾ, ਹਾਂ ਹਾਂ ਪਲੀਜ਼ ਵੇਖ ਕੇ ਦੱਸਿਓ। ਹੁਣ ਲੈ, ਇੱਕ ਵੀਰ ਲਿਖਣ ਡਿਆ ਕਹਿੰਦਾ ਮੇਰਾ ਨਾਂ ਲੈ ਦੇ ਨਹੀਂ ਤੇ ਫਿਲਮ ਫਲੋਪ। ਚੱਲ ਕੋਈ ਗੱਲ ਨਹੀਂ, ਨਹੀਂ ਲੈਣਾ ਨਾਂ, ਬਾਬਾ ਸੁੱਖ ਰੱਖੇ ਜਿੱਦਿਆਂ ਤੂੰ ਧਮਕੀ ਆਉਂਦੇ ਹੰਡੇ ਤੂੰ ਜੀ ਯਾਰ ਕਮਾਲ ਹੀ ਕਰੀ ਜਾਂਦਾ, ਇਹ ਕੋਈ ਮੁਰਸ਼ਿਦ ਆ, ਇਹ ਕੋਈ ਅਕਾਲ ਪੁਰਖ ਵੱਲੋਂ ਬਾਬਾ ਬੰਦਾ ਭੇਜਿਆ। ਬਹੁਤ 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 ਪਿਆਰ। ਨਹੀਂ ਨਹੀਂ ਉਹ ਪੌਜ਼ ਹੋ ਰਹੀ ਹੈ ਜੀ ਵੀਡੀਓ, ਤੁਹਾਡਾ ਡੇਟਾ ਨਹੀਂ ਬੈਠ ਹੈਗਾ, ਉਹ ਭੈਣ ਜੀ ਪੁੱਛਣ ਡੇ ਵੀ ਕਿਤੇ ਡੇਟਾ ਬੈਠ ਨਹੀਂ, ਉਹ ਸਾਡੀ ਮਾਈਟ ਵੀ ਸ਼ਾਇਦ ਉਹ ਹੈਗੀ ਆ ਪ੍ਰੋਬਲਮ ਇੰਟਰਨੈਟ ਦੀ।
ਕਈ ਵਾਰੀ ਨਾ ਉਹ ਹਾਂ ਆਟੋਮੈਟਿਕਲੀ ਇੰਟਰਨੈਟ ਹਾਂ ਕਨੈਕਟ ਹੋ ਜਾਂਦਾ ਵਾਈਫਾਈ ਦੇ ਨਾਲ, ਤਾਂ ਕਰਕੇ ਪ੍ਰੋਬਲਮ ਆਉਂਦੀਆਂ ਨੇ। ਜਿਉਂਦੇ ਵਸਦੇ ਰਹੋ ਵਾਹ, ਜੀ। ਮੈਨੂੰ ਨਾ ਪਿੱਛੋਂ ਇੱਕ ਕਾਲ ਆ ਅੱਛਾ ਗਈ, ਅੱਛਾ, ਤਾਂ ਫੋਨ ਆ ਗਿਆ ਹੋਣਾ ਵਿੱਚ, ਤਾਂ ਆਈ ਥਿੰਕ ਕਰਕੇ। ਨੈਟਵਰਕ ਹੋ ਤੇ ਜਾਂਦਾ। ਬਹੁਤ ਬਹੁਤ ਪਿਆਰ, ਨਹੀਂ ਸਰ ਕੋਈ ਹੇਟਰਸ ਨਹੀਂ ਜੀ, ਸਾਰੇ ਪਿਆਰ ਕਰਦੇ ਆ, ਉਹਦਾ ਅਸੀਂ ਸ਼ੁਗਰ ਲਾਉਂਦੇ ਹਾਂ, ਮੇਲਾ ਲੱਗਦਾ ਹੁੰਦਾ। ਕਿਉਂ ਹੇਟਰ, ਹੇਟਰ ਥੋੜੀ ਹੈ, ਦੁਨੀਆ ਤਾਂ ਨਿੱਕੀ ਜ਼ਿੰਦਗੀ ਹੈ ਜੀ, ਛੋਟੇ ਮਤਲਬ ਥੋੜੀ ਜੀ ਦੁਨੀਆ ਵਾ, ਇੰਨੇ ਲੋਕ ਪਿਆਰ ਕਰਦੇ ਆ, ਇਹਦੇ ਉੱਤੇ ਕਿੱਥੋਂ ਦੇਣਾ ਦੇ ਲਈਏ। ਬਹੁਤ ਸਤਿਕਾਰਯੋਗ, ਬੜੀ ਅਕਾਲ ਪੁਰਖ ਨੇ ਜ਼ਿੰਦਗੀ ਬੜੀ ਸੋਹਣੀ ਦਿੱਤੀ ਹੈ ਜੀ, ਬਹੁਤ ਮਿਹਰ ਆ। ਬਸ ਤੁਸੀਂ ਸਾਨੂੰ, ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨੀ ਸੀ, ਹਰਿਆਣੇ ਵਾਲੇ, ਰਾਜਸਥਾਨ ਵਾਲੇ, ਯੂਪੀ ਵਾਲੇ, ਜਿੱਥੇ ਜਿੱਥੇ ਮਤਲਬ ਹਿੰਦੀ, ਪੰਜਾਬੀ, ਹਰਿਆਣਵੀ, ਜਿਨ੍ਹਾਂ ਜਿਨ੍ਹਾਂ ਨੂੰ ਸਮਝ ਆਉਂਦੀ ਆ, ਤੁਸੀਂ ਸਾਰੇ ਜਾਓ, ਜਾ ਕੇ ਤੁਸੀਂ ਫਿਲਮ ਵੇਖੋ, ਤੁਹਾਨੂੰ ਸਾਰਿਆਂ ਨੂੰ ਸਮਝ ਆਊਗੀ ਗਾਈਜ਼। ਓਕੇ, ਤੇ ਹੁਣ ਸਾਡੇ ਇੰਟਰਵਿਊਜ਼ ਨੇ, ਮੇਰਾ ਕੈਨੇਡਾ ਤੇ ਉੱਥੇ ਕਰਨ ਲੱਗਿਆ ਮੈਂ ਰੈਡ ਐਫ ਐਮ ਸ਼ਾਇਦ, ਹਨਾ ਰੈਡ ਐਫ ਐਮ ਕਿਹੜੇ ਕਿਹੜੇ ਆ, ਮਤਲਬ ਆ ਦੋ ਤਿੰਨ ਹੁਣ ਜਿਹੜੇ ਕੈਨੇਡਾ ਵਾਲੇ ਸੱਜਣ ਮਿੱਤਰ ਵੇਂਦੇ ਪਏ ਆ, ਹੁਣ ਅਸੀਂ ਰੇਡੀਓ ਤੇ ਆਉਣ ਲੱਗੇ ਹਾਂ, ਇਸ ਤੋਂ ਬਾਅਦ ਸਾਡਾ ਅੱਧਾ ਪੌਣਾ ਘੰਟਾ ਘੰਟਾ ਉਹਨਾਂ ਤੇ ਆ, ਤੇ ਤੁਸੀਂ ਸਾਨੂੰ ਫਿਰ ਉੱਥੇ ਸੁਣੋ। ਓਕੇ ਗਾਈਜ਼, ਬਹੁਤ ਬਹੁਤ ਪਿਆਰ, ਚੜ੍ਹਦੀ ਕਲਾ ਜਿੰਦਾ ਬਾਦ। ਓਕੇ, ਸੋ ਜਸਟ ਲਾਸਟ ਰਿਮਾਈਂਡਰ, ਐਡਵਾਂਸ ਬੁਕਿੰਗ ਯਾ, ਖੁੱਲ ਚੁੱਕੀ ਆ, ਗ੍ਰੈਬ ਯੋਰ ਟਿਕਟਸ, ਵਾਚ ਕੁੜੀ ਹਰਿਆਣੇ ਵੱਲ ਦੀ, ਐਂਡ ਇੰਜੋਏ, ਹੈਵ ਫਨ, ਐਂਡ ਦੱਸੋ ਥੈਂਕ ਫਿਲਮ ਯੂ ਦੇਖ ਕੇ ਕਿਵੇਂ ਦੀ ਲੱਗੀ, ਐਂਡ ਸੀ ਯੂ ਗਾਈਜ਼ ਥੈਂਕ ਇਨ ਦ ਸਿਨੇਮਾਜ਼ ਜੀ ਜੀ ਨਾਓ। ਬਹੁਤ ਬਹੁਤ ਪਿਆਰ, ਚੜ੍ਹਦੀ ਕਲਾ ਜਿੰਦਾਬਾਦ, ਥੈਂਕ ਯੂ, ਬਾਏ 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 ਏਵਰੀਵਨ, ਬਾਏ ਗੁੱਡ ਬਾਏ ਨਾਈਟ, ਬਾਏ ਸਾਰਿਆਂ ਨੂੰ ਬਾਏ ਬਹੁਤ ਬਾਏ ਸਾਰਾ ਪਿਆਰ, ਬਾਏ ਬਾਏ।